जिन्हां ने स्पष्ट तौर पर संत बाबा जरनैल सिंह जी खालसा जी के दिते हुए निशाने नूं अपनाया अते संघर्ष नूं अगे तोरन वास्ते खालिस्तान का ऐलान कर दिता। उन्हां दे विचों भाई गुरदेव सिंह जी उस्मान वाला ਉਹ ਸੂਰਬੀਰ ਨੂੰ ਸਰਕਾਰ ਨੇ ਬੜੇ ਉਪਰਾਲੇ ਕਰਕੇ ਗ੍ਰਿਫਤਾਰ ਕਰ ਲਿਆ। ਉਹ ਸੂਰਬੀਰ ਨੂੰ ਇੱਥੋਂ ਤੱਕ ਕਿਹਾ ਗਿਆ ਕਿ ਤੂੰ ਜੇ ਖਾਲਿਸਤਾਨ ਦਾ ਐਲਾਨ ਵਾਪਸ ਲੈ ਲਵੇਂ ਜਾਨ ਬਖਸ਼ੀ ਜਾ ਸਕਦੀ ਹੈ। ਉਹ ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ, ਉਹ ਅਰਦਾਸ ਤੋਂ ਨਹੀਂ ਮੁੱਕਰਨਾ, ਜਾਨ ਜਾਂਦੀ ਜਾਵੇ ਤੇ ਚਲੀ ਜਾਵੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਪਿਆਰੇ ਨੂੰ। ਫਿਰ ਵੀਰੋ ਡਵੈਰ ਨੇ ਜਿਵੇਂ ਤਸੀਹੇ ਦਿੱਤੇ, ਸ਼ਹੀਦੀ ਪ੍ਰਾਪਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਿਆਰਾ ਤਸੀਹੇ ਸਹਿ ਕੇ ਕਿਵੇਂ ਕਰ ਗਿਆ, ਉਸ ਵੇਲੇ ਦੀਆਂ ਚੰਦ ਲੈਣਾ ਆਪ ਜੀ ਦੇ ਸਾਹਮਣੇ ਇਹ ਐਵੇਂ ਪੇਸ਼ ਕੀਤੀਆਂ ਜਾ ਰਹੀਆਂ ਹਨ। ਇਹ ਗੱਲ ਸੁਣਾਵਾ ਸੰਗਤ ਜੀ ਇੱਕ ਅਣਖੀ ਸੂਰੇ ਦੀ ਸਾਤੀ ਪਿੰਡਰਾ ਪਿਆਰੇ ਤੋਂ ਜਿੰਦਵਾਰੀ ਗੁਰਦੇਵ ਸਿੰਘ ਨੇ ਪੰਥ ਪਿਆਰੇ।